ओके मैंने संबंध दी ही स्क्रिप्ट थी जो डायलॉग मैं बोलता नहीं हूं कि ए बाहर जाऊं जी पटियाले दा जीआ नु बोर्ड में ये बैठा पे नहीं वो ही डायलॉग देता सी मैंने ओके आपा यार डिग्री दे विच जिन्ने भी मतलब बढ़िया किरदार सीगे जिन्ने आपदे मतलब बखूबी निभाया किरदार उन्हें नु प्यार मिलया जी जरूर मेरा ते मैंने लगा कि हां यार तेरे लिए बहुत बड़ी अपॉर्चुनिटी है तू इसे जान ला दे फिर ला भी दी जी धन्यवाद लोगों का बहुत बहुत प्यार पर मैं ज्यादा पंजाबी सिनेमा दे विच देखदा दिलजीत दोसांझ जी कोई समझ आली मिल जाए कोई समझा मिल जाए बस ठीक है एडिया चकमिया तू की कर जो फिर जार चले बाहर दी एड फेसबुक ते आप देखी जा किसी ने भेजा मतलब इस बार मैं फेस्टिवल नहीं खेडा जी मून को होया सी फेस्टिवल okay. सा रणवीर कॉलेज की टीम गई सी उन्होंने नाल गया सी उत्थे उस्ताद जी मिले सानू उस्ताद हुणी कहिंदे कि कित्थे रहना वो तेरा फोन फान जा बंद है मैं कहा भाई जी मैनू पता नहीं लग्या कहिंदा मैनू रैबी का फोन आया सीगा कि उन्होंने एक सरदार मुंडे की लोड़ है ते मतलब कॉमेडी करैक्टर है ते कहिंदा तेरी भेज दा फोटो फोटो मैं कहा जी भेज दो उत्थे मून के मतलब चलदे फेस्टिवल दे विच बारे ले जाके बाई ने मेरी फोटो मतलब भेजी ते फिर मैनू कहा कि हाँ जी तुसीं करो एक हैना मतलब ऑडिशन बना के सेंड करो मैं ऑडिशन बनाया जी ते फिर मैनू बुलाया जी चंडीगढ़ अपने पटियाले बुलाया सीगा सुखचैन भाई होरां ने ते फिर उत्थे जाके मतलब भाई होना सामने रैबी भाई होना सामने मैं ऑडिशन दिते ऑडिशन बहुत वधिया लगे उन्हां नूं पर बस मार तां कद दी पई सी आपां नूं नहीं बट पहला सवाल दे भाई जी ऑडिशन तुहानूं पता लग गया वी कॉमेडी करैक्टर है ना फिर ऑडिशन च की दित्ता सी उत्थे ऑडिशन च मैनूं पता नहीं किवें भाई होना देख के कॉमेडी मतलब करैक्टर दी ही स्क्रिप्ट दित्ती ओके मैनूं समझ दी ही स्क्रिप्ट दित्ती जिहड़ा डायलॉग मैं बोलदा नहीं हुंदा कि ए बाहर जाऊ जी पटियाले दा जीआ नूं बोर्ड ते ये कदे टप्पे नहीं ओह ही डायलॉग दित्ता सी मैनूं ओके ते मैं हां जी फर्स्ट बार मैं ओही मतलब बाई अगे बोलिया ते बाई कहंदा बड़ी घैंट मतलब बोलिया तू इस तों बाद अगे अगे चली जा फिर सारी स्क्रिप्ट जिहड़ा मतलब फर्स्ट एपीसोड दे विच जिन्ना भी समन बोलदा गा ओनर अगे खड़ के ओ मैं दे चुक्या सी ओडिशन हां ते फिर जिहड़ा एडिशन तैयार कीता सी भेजण लई सेंड कर लई हैना ऑनलाइन ओदे विच इंट्रोडक्शन दी ऐड ऑन कीती सी इंट्रोडक्शन तां मैं प्रोफाइल च ही ऐड ऑन करती सी जी पहला प्रोफाइल भी सेंड कर देना पर आपां कुछ कीता हां जी हां जी सारा कुछ ओ करता ओदे विच ऐड ऑन कीते हां जी हां फिर जदों यार चले बाहर शूट हो गया शूट होण तों ਬਾਅਦ ਕਿੰਨੇ ਟਾਈਮ ਬਾਅਦ ਰਿਲੀਜ਼ ਹੋਇਆ ਯਾਰ ਚੱਲੇ ਬਾਹਰ ਤਾਂ ਬਸ ਹੁਣੀ ਹੋਇਆ ਜੀ ਮਤਲਬ ਸਾਰਾ ਮਿਲਦਾ ਮਹੀਨੇ ਕ ਤਾਂ ਹੋਣਾ ਨਹੀਂ ਗੈਪ ਹੈ ਹਾਂਜੀ ਐਡੀਟਿੰਗ ਲਈ ਤੁਹਾਨੂੰ ਪਤਾ ਥੋੜਾ ਟਾਈਮ ਲੱਗਦਾ ਹੈ ਨਾ ਤੇ ਬਸ ਇੰਨਾ ਕੀ ਹੋਊਗਾ ਹਾਂਜੀ ਤੇ ਫਿਰ ਇੱਕ ਦਿਮਾਗ ਦੇ ਵਿੱਚ ਇਹ ਤਾਂ ਹੋਊਗਾ ਵੀ ਟ੍ਰੋਲ ਪੰਜਾਬੀ ਨੇ ਜਦੋਂ ਪਹਿਲਾ ਪ੍ਰੋਜੈਕਟ ਜਿਹੜਾ ਕੀਤਾ ਸੀਗਾ ਯਾਰ ਜਿਗਰੀ ਕਸੂਤੀ ਡਿਗਰੀ ਫਿਰ ਉਹ ਇੰਨਾ ਜ਼ਿਆਦਾ ਪਿਆਰ ਮਿਲਿਆ ਫਿਰ ਸੀਗਾ ਦਿਲ ਦੇ ਵਿੱਚ ਵੀ ਯਾਰ ਇਸ ਪਲੇਟਫਾਰਮ 'ਤੇ ਕਰਨ ਲੱਗੀਆਂ ਵੀ ਉਸ ਐਨਰਜੀ ਨਾਲ ਉਸ ਕੌਨਫੀਡੈਂਸ ਦੇ ਨਾਲ ਕਰਨਾ ਵੀ ਸਾਨੂੰ ਵੀ ਉਨਾ ਪਿਆਰ ਮਿਲ ਸਕਦਾ ਤਾਂ ਜਿਹੜਾ ਹੁਣ ਮਿਲ ਵੀ ਗਿਆ ਹਾਂਜੀ ਹਾਂਜੀ ਇਹ ਤਾਂ ਹੈ ਜੀ ਦੇਖੋ ਟ੍ਰੋਲ ਪੰਜਾਬੀ ਪਲੇਟਫਾਰਮ ਹੀ ਬਹੁਤ ਵੱਡਾ ਹੈ ਨਾ ਅਸੀਂ ਲੱਕੀ ਸਮਝਦੇ ਹਾਂ ਆਪਣੇ ਆਪ ਨੂੰ ਕਿ ਹਾਂ ਅਸੀਂ ਉਹ 'ਤੇ ਕੰਮ ਕੀਤਾ ਹੈ ਨਾ ਅਤੇ ਸਾਨੂੰ ਹਾਂਜੀ ਉਮੀਦ ਪੂਰੀ ਸੀ ਕਿ ਆਪਾਂ ਜੇ ਆਪਣਾ 100% ਦੇਵਾਂਗੇ ਤਾਂ ਲੋਕਾਂ ਨੇ ਆਪਾਂ ਨੂੰ ਪਿਆਰ ਦੇਣਾ ਹੀ ਦੇਣਾ ਜਦੋਂ ਦੇਖਿਆ ਜਾਵੇ ਕਿ ਆਪਾਂ ਯਾਰ ਡਿਗਰੀ ਦੇ ਵਿੱਚ ਜਿੰਨੇ ਵੀ ਮਤਲਬ
ਵਧੀਆ ਕਿਰਦਾਰ ਸੀਗੇ ਜਿਹਨੇ ਆਪਦੇ ਮਤਲਬ ਬਖੂਬੀ ਨਿਭਾਇਆ ਕਿਰਦਾਰ, ਉਹਨਾਂ ਨੂੰ ਪਿਆਰ ਮਿਲਿਆ ਜੀ, ਜ਼ਰੂਰ ਮਿਲਿਆ। ਅਤੇ ਮੈਨੂੰ ਲੱਗਿਆ ਕਿ ਹਾਂ ਯਾਰ ਤੇਰੇ ਲਈ ਇਹ ਬਹੁਤ ਵੱਡੀ ਓਪਰਚੁਨਿਟੀ ਹੈ, ਤੂੰ ਇੱਥੇ ਜਾਣ ਲਾ ਦੇ। ਫਿਰ ਲਾ ਵੀ ਦਿੱਤੀ ਜੀ, ਧੰਨਵਾਦ ਲੋਕਾਂ ਦਾ, ਬਹੁਤ ਬਹੁਤ ਪਿਆਰ ਦਿੱਤਾ ਜੀ। ਜਿੱਦਾਂ ਸਾਰਿਆਂ ਨੇ ਇਹ ਜਸ ਦੀ ਇਹ ਚੀਜ਼ ਤਾਂ ਦੇਖੀ ਹੈ ਨਾ ਵੀ ਬਹੁਤ ਹਾਸ ਰਸਾ ਹੱਸਦਾ ਰਹਿੰਦਾ ਆ, ਸਾਰਿਆਂ ਗੱਲਾਂ ਕਰਦਾ, ਬਟ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੈਡ ਪਾਰਟ ਜਾਂ ਇਮੋਸ਼ਨਲ ਪਾਰਟ ਕਿਤੇ ਨਾ ਕਿਤੇ ਹੁੰਦਾ। ਫਿਰ ਉਹ ਜੱਸੇ ਦੀ ਜ਼ਿੰਦਗੀ ਦੇ ਵਿੱਚ ਉਹਦੇ ਨਾਲ ਦਾ ਕਿਹੜਾ ਸਾਥੀ ਆ ਜਿਹਦੇ ਨਾਲ ਉਹ ਚੀਜ਼ਾਂ ਉਹ ਸਾਂਝੀਆਂ ਕਰਦਾ? ਹੈ ਕੋਈ ਇੱਦਾਂ ਦਾ ਬੰਦਾ? ਉਹ ਬੈਠੇ ਜੀ ਸਾਹਮਣੇ, ਉਹ ਬੰਦਾ ਦੂਰ ਬੈਠੇ। ਠੀਕ ਹੈ, ਮਤਲਬ ਹਾਂ, ਮਤਲਬ ਹਰ ਇੱਕ ਬੰਦੇ ਦੀ ਲਾਈਫ 'ਚ ਕੋਈ ਹੁੰਦਾ ਕਿ ਹਾਂ ਜਿਹਨੂੰ ਆਪਾਂ ਸ਼ੇਅਰ ਕਰਦੇ। ਇਹ ਮਤਲਬ ਮੇਰੀ ਭੂਆ ਜੀ ਦਾ ਮੁੰਡਾ ਹੈਗਾ ਜੀ, ਗੁਰਮੀਤ ਨਾਮ ਇਹਨਾਂ ਦਾ। ਅਤੇ ਹਾਂ, ਇਹ ਸ਼ੁਰੂ ਤੋਂ ਮਤਲਬ ਸਾਡਾ ਬਰਥ ਵੀ ਇਕੱਠਿਆਂ ਦੀ ਹੋਇਆ ਜੀ। ਓਕੇ, ਹਾਂਜੀ ਹਾਂਜੀ। ਅਤੇ ਹਰ ਗੱਲ ਇਹ ਮੇਰੇ ਨਾਲ ਸ਼ੇਅਰ ਕਰਦਾ ਅਤੇ ਮੈਂ ਉਹਦੇ ਨਾਲ ਸ਼ੇਅਰ ਕਰਦਾ। ਬਾਕੀ ਸਾਡੇ ਫਰੈਂਡ ਸਰਕਲ 'ਚ ਮੇਰਾ ਮਤਲਬ ਫਰੈਂਡ ਹੈਗਾ ਗਾ ਰਮੇਸ਼, ਅਤੇ ਸਿਮਰਨਜੀਤ ਸੰਗਰੂਰ ਤੋਂ ਬਾਈ, ਅਤੇ ਇੱਕ ਪਿੰਡੀ ਵਾਲਾ ਕਹਿ ਦਿੰਦੇ ਵੈਸੇ ਉਹਦਾ ਨਾਮ ਹੈ ਸੁਖਵਿੰਦਰ, ਉਹ ਲੌਂਗੋਵਾਲ ਤੋਂ ਬਾਈ। ਅਤੇ ਸਾਡੀ ਮਤਲਬ ਸਾਰਿਆਂ ਦੀ ਵਧੀਆ ਇਕੱਠੀ ਮਤਲਬ ਹੈ ਨਾ ਟੀਮ ਹੈ ਜੀ। ਅਸੀਂ ਕੋਈ ਵੀ ਗੱਲ ਹੁੰਦੀ ਹੈ ਤਾਂ ਆਪਾਂ ਸ਼ੇਅਰ ਜ਼ਰੂਰ ਕਰਦੇ ਹਾਂ, ਪਰ ਪਰਸਨਲੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹ ਆ ਬਾਈ ਨਾਲ। ਹਾਂਜੀ ਹਾਂਜੀ। ਅਤੇ ਸਮਝ ਲਓ ਕਦੇ ਇੱਦਾਂ ਦਾ ਟਾਈਮ ਵੀ ਆਇਆ ਜ਼ਿੰਦਗੀ ਦੇ ਵਿੱਚ ਜਦੋਂ ਕਿਹਾ ਵੀ ਨਹੀਂ ਯਾਰ ਛੱਡ ਇੱਧਰ ਕੁਛ ਨਹੀਂ ਬਣਨਾ, ਵੀ ਕੁਛ ਹੋਰ ਕਰ ਲਈਏ, ਵੀ ਘਰੋਂ ਗਾਲਾਂ ਪਈ ਜਾਂਦੀਆਂ ਜਾਂ ਇੱਦਾਂ ਕੁਛ ਮਾਹੌਲ ਬਣਿਆ ਕਦੇ? ਹਾਂ, ਇਹ ਤਾਂ ਬਣਦੀ ਰਹਿੰਦਾ ਜੀ। ਪਤਾ ਕੀ ਗੱਲ ਹੁੰਦੀ, ਜਿਵੇਂ ਆਪਾਂ, ਤੁਸੀਂ ਵੀ ਯੂਟਿਊਬਰ, ਮੈਂ ਵੀ ਯੂਟਿਊਬਰ ਹਾਂ, ਜਦੋਂ ਆਪਣਾ ਯੂਟਿਊਬ ਚੈਨਲ ਨਹੀਂ ਚੱਲਦਾ ਆਪਾਂ ਲਗਾਤਾਰ ਮਿਹਨਤ ਕਰਦੇ ਹਾਂ, ਕੋਈ ਮਤਲਬ ਕਸਰ ਨਹੀਂ ਛੱਡਦੇ, ਪਰ ਜਾ ਕੇ ਵਿਊ ਦੀ ਜਦੋਂ ਸੂਈ ਬੰਨ ਕੇ ਤੇ ਰੁਕ ਜਾਂਦੀ ਹੈ, ਤੇ ਫਿਰ ਜਦੋਂ ਆਪਾਂ ਦੂਸਰੇ ਦੀਆਂ ਦੇਖਦੇ ਹਾਂ ਕਿ ਲੱਖ ਲੱਖ ਤੇ ਜਾਂਦੀ ਹੈ, ਉਦੋਂ ਫੀਲ ਜਾਂ ਹੁੰਦਾ ਕਿ ਯਾਰ ਕਿਹੜੇ ਕਮੀ ਪੈ ਗਈ, ਕਿਹੜੇ ਕਮੀ ਪੈ ਗਈ ਕਿ ਉਦੋਂ ਹਨਾ। ਮਤਲਬ ਸਾਡੇ ਵਾਲਿਆਂ ਨੂੰ ਅਸੀਂ ਸ਼ੁਰੂ ਤੋਂ ਕਿ ਹਾਂ ਮੈਂ ਬੈਂਕਿੰਗ ਲਾਈਨ 'ਚ ਜਾਵਾਂ, ਤੇ ਮਤਲਬ PGDC ਕਰਾ ਵੀ ਦਿੱਤੀ ਮੈਨੂੰ ਧੱਕੇ ਨਾਲ, ਦੱਸ ਰਹੇ ਹੋਣਗੇ ਮੈਨੂੰ, ਬਿਲਕੁਲ ਦੱਸਿਆ ਉਹਨਾਂ ਨੇ। ਤੇ ਮਤਲਬ ਮੇਰੇ ਉਦੋਂ ਹੋਇਆ ਸੀ ਕਿ ਯਾਰ ਹਾਂ ਆਪਾਂ ਨੇ ਕਿਤੇ ਗਲਤ ਤਾਂ ਨਹੀਂ ਲਾਈਨ ਚੂਜ਼ ਕਰ ਲਈ, ਪਰ ਐਵੇਂ ਸੀ ਕਿ ਯਾਰ ਹੁਣ ਤਾਂ ਬਹੁਤ ਦੂਰ ਆ ਗਏ, ਹੁਣ ਨਹੀਂ ਆਪਾਂ ਪਿੱਛੇ ਮੁੜ ਸਕਦੇ। ਜੇ ਪਿੱਛੇ ਮੁੜਾਂਗੇ ਫਿਰ ਤੁਹਾਨੂੰ ਲੋਕਾਂ ਦਾ ਪਤੀ ਹੈ ਜਿੰਨੇ ਮੋਹਣੀਆਂ ਗੱਲਾਂ ਕਿ ਹਾਂ ਪਹਿਲਾਂ ਤਾਂ ਐਕਟਰ ਬਣਿਆ ਰਹਿੰਦਾ ਸੀ ਹਨਾ, ਤਾਂ ਫਿਰ ਅੱਖਾਂ ਮੀਚ ਕੇ ਚੱਲੀ ਗਏ, ਪਰ ਯਕੀਨ ਹੈਗਾ ਸੀਗਾ ਕਿ ਹਾਂ ਯਾਰ ਆਪਾਂ ਇੰਨੇ ਵੀ ਮਾੜੇ ਨਹੀਂ ਹੈਗੇ ਕਿ ਕਿਤੇ ਨਾ ਕਿਤੇ ਤਾਂ ਆਪਾਂ ਕੁਛ ਨਾ ਕੁਛ ਤਾਂ ਪਾ ਕੇ ਜ਼ਰੂਰ ਜਾਵਾਂਗੇ ਜੀ। ਅਤੇ ਫਿਰ ਜਸ ਫਿਲਮਾਂ ਆਪ ਕਿੱਦਾਂ ਦੀਆਂ ਦੇਖਦਾ, ਮਤਲਬ ਉਹ ਪੰਜਾਬੀ ਫਿਲਮਾਂ ਦੇ ਟੱਚ 'ਚ ਰਹਿੰਦਾ, ਆਲਵੇਜ਼ ਦੇਖਦਾ ਜਾਂ ਥੀਏਟਰ ਦੇ ਵਿੱਚ ਹੀ ਬਿਜ਼ੀ ਰਹਿੰਦਾ ਆਪਣੀਆਂ ਮਤਲਬ ਸ਼ਾਰਟ ਮੂਵੀਜ਼ ਜਾਂ ਯੂਟਿਊਬ 'ਤੇ ਬਣਾਉਂਦਾ ਜਾਂ ਪੰਜਾਬੀ ਸਿਨੇਮਾ ਦੇਖਦਾ? ਨਹੀਂ, ਪੰਜਾਬੀ ਸਿਨੇਮਾ ਵੀ ਦੇਖਦੇ ਹਾਂ, ਬਾਕੀ ਹਾਲੀਵੁੱਡ ਸਿਨੇਮਾ ਵੀ ਦੇਖਦੇ ਹਾਂ, ਆਪਾਂ ਸਾਊਥ ਵਾਲੀਆਂ ਵੀ ਦੇਖਦੇ ਹਾਂ, ਸਾਰੀਆਂ ਮਿਕਸ ਦੇਖਦੇ ਹਾਂ ਜੀ। ਪਰ ਮੈਂ ਜ਼ਿਆਦਾ ਪੰਜਾਬੀ ਸਿਨੇਮਾ ਦੇ ਵਿੱਚ ਦੇਖਦਾ ਦਲਜੀਤ ਦੋਸਾਂਝ ਨੂੰ ਜੀ, ਅਤੇ ਉਹਨਾਂ ਦੀ ਮੈਨੂੰ ਮਤਲਬ ਐਕਟਿੰਗ ਬੜੀ ਸੋਹਣੀ ਲੱਗਦੀ, ਕਾਮੇਡੀ ਟਾਈਮਿੰਗ, એનર્ਜੀ, ਬੋਡੀ ਲੈਂਗੁਏਜ, ਹਾਂ ਸਭ ਕੁਝ ਉਹਨਾਂ ਦਾ ਪਰਫੈਕਟ ਹੈ ਜੀ, ਬਿਲਕੁਲ। ਅਤੇ ਮੈਂ ਮਤਲਬ ਕੋਸ਼ਿਸ਼ ਕਰਦਾ ਹੁੰਦਾ, ਵੈਸੇ ਐਂ ਨਹੀਂ ਕਹਿੰਦਾ ਮੈਂ ਉਹਨਾਂ ਵਰਗਾ ਬਣਾ, ਪਰ ਉਹਨਾਂ ਦੀ ਕੋਈ ਕੋਈ ਮਤਲਬ ਕੋਈ ਮਤਲਬ ਮੂਵਮੈਂਟ ਹੁੰਦੀ ਹੈ ਜਿਹੜੀ ਮੈਨੂੰ ਸੋਹਣੀ ਲੱਗਦੀ ਹੁੰਦੀ ਆ, ਉਹ ਕੈਚ ਕਰ ਲੈਣਾ ਕਿ ਹਾਂ ਯਾਰ ਇਹ ਬੜੀ ਘੈਂਟ ਮਤਲਬ ਹੈ ਨਾ ਮਤਲਬ ਕਰਿਆ ਇਹਨਾਂ ਨੇ ਬਾਈ ਹੋਣਾ, ਜਿਵੇਂ ਤੁਸੀਂ ਬੋਲੋ ਕਿ ਹਾਂ ਪੰਚ ਦੀ ਟਾਈਮਿੰਗ ਬੜੀ ਸੋਹਣੀ, ਬੀਬੀ ਬੌਂਦ ਲਗੇ, ਇਦਾਂ ਦੀਆਂ ਗੱਲਾਂ ਬਹੁਤ ਨਿਕਲਦੀਆਂ, ਹਾਂ ਉਹ ਚੀਜ਼ ਹੈ। ਅਤੇ ਬਾਕੀ ਆਪਦੀਆਂ ਵੀ ਜ਼ਰੂਰ ਦੇਖਦੇ ਹਾਂ, ਆਪਦੀਆਂ ਕਰਕੇ ਇਸ ਤੋਂ ਬਾਅਦ ਦੇਖਦੇ ਹਾਂ ਕਿ ਹਾਂ ਯਾਰ ਮੈਂ ਇੱਥੇ ਕੁਛ ਨਵਾਂ ਕਰ ਸਕਦਾ ਸੀ ਜਾਂ ਆਹ ਮੈਂ ਯਾਰ ਐਂ ਬੋਲਦਾ ਜੀ ਬੜਾ ਸੋਹਣਾ ਲੱਗਣਾ ਸੀਗਾ ਹੈ ਨਾ। ਅਤੇ ਹਾਂ ਜ਼ਰੂਰ ਦੇਖਦੇ ਜੀ, ਬਾਕੀ ਜ਼ਿਆਦਾਤਰ ਹੁਣ ਮੇਰਾ ਜਿਹੜਾ ਰੁਝਾਨ ਹੈ ਤਾਂ ਉਹ ਹਾਲੀਵੁੱਡ ਮੂਵੀਜ਼ ਵੱਲ ਜ਼ਿਆਦਾ ਹੁੰਦਾ, ਪੰਜਾਬੀ ਦਾ ਤੁਹਾਨੂੰ ਪਤਾ ਐਂਡ 'ਤੇ ਜਾ ਕੇ ਵਿਆਹ ਹੀ ਹੁੰਦਾ ਹੁੰਦਾ। ਹੁਣ ਸਪਾਈਡਰਮੈਨ ਨਾ ਬਣ ਕੇ ਕਿਤੇ ਪਤਾ ਲੱਗੇ ਹੋਰ, ਸਪਾਈਡਰਮੈਨ ਅਸੀਂ ਨਾ ਸਪਾਈਡਰਮੈਨ ਤੋਂ ਗੱਲ ਯਾਦ ਆ ਗਈ, ਅਸੀਂ ਨਾ ਮਤਲਬ ਪੰਜਾਬੀ ਆਪਣੇ ਯੂਟਿਊਬ ਹੁੰਦੇ ਜਿਹੜੇ ਹੋਰ ਮਤਲਬ ਇੱਕ ਸੰਦੂਕ 'ਚ ਬੰਦੂਕ ਨਹੀਂ ਆਈ, ਬਿਲਕੁਲ ਅਸੀਂ ਸੋਚਿਆ ਸੀ ਕੱਢਾਂਗੇ ਅਸੀਂ ਸੰਦੂਕ 'ਚ ਮਸ਼ੂਕ, ਅਤੇ ਸਪਾਈਡਰਮੈਨ ਦੀ ਥਾਂ 'ਤੇ ਜੱਟ ਜਾਲਿਆਂ ਵਾਲਾ ਬਣਾਉਣ ਦੀ ਕੋਸ਼ਿਸ਼ ਕਰੀ, ਵਧੀਆ ਗੱਲ, ਪਰ ਬਣਾਈ ਤਾਂ ਨਹੀਂ, ਵੈਸੇ ਸੋਚੀ ਸੀ ਨਾਮ, ਉਹਦਾ ਐਡੀਟਿੰਗ ਲੈਵਲ ਥੋੜ੍ਹਾ ਜਿਹਾ ਉਸ ਹਿਸਾਬ ਦਾ ਕਰਨਾ ਪੈਂਦਾ ਨਾ, ਜੇ ਤੁਸੀਂ ਜੱਟ ਜਾਲਿਆਂ ਬਣਾਓਗੇ ਤਾਂ ਜੱਟ 'ਤੇ ਜਾਲਾ ਵੀ ਕਿਤੇ ਨਾ ਕਿਤੇ ਤੁਹਾਨੂੰ ਕੱਢਣਾ ਹੀ ਪੈਣਾ, ਨਹੀਂ ਐਡੀਟਰ ਆਪਣਾ ਤਕੜਾ ਜੀ। ਓਕੇ, ਹਾਂ ਹਾਂ, ਐਡੀਟਰ ਆਪਣਾ ਤਕੜਾ ਹੈਗਾ ਮੁੰਡਾ ਉਹ ਗੁਜਰਾਂ ਤੋਂ, ਹਾਂਜੀ ਹਾਂਜੀ, ਉਹ ਕਹਿੰਦਾ ਸੀ ਸਾਡੇ ਜੋ ਵੀ ਕੰਸੈਪਟ ਹੁੰਦੇ ਦਿਮਾਗ 'ਚ ਅਸੀਂ ਦੱਸ ਦਿੰਦੇ, ਉਹ ਕਹਿੰਦਾ ਹਾਂ ਯਾਰ ਤੁਸੀਂ ਬਣਾਉਣ ਵਾਲੇ ਬਣੋ, ਆਪਾਂ ਕਰ ਦਾਂਗੇ, ਕੋਈ ਚੱਕਰ ਨਹੀਂ, ਐਡੀਟਿੰਗ 'ਚ ਚਿੱਬ ਕੱਢ ਦਾਂਗੇ, ਜਿਹੜਾ ਹੁੰਦਾ ਉਹ ਸ਼ਰਟ। ਹਾਂਜੀ ਹਾਂਜੀ ਹਾਂਜੀ। ਅਤੇ ਜਸ ਬਈ ਸਵਾਲ ਥੋੜ੍ਹਾ ਜਿਹਾ ਚੱਕਵਾਂ ਜਿਹਾ ਹੋ ਸਕਦਾ ਹੈ, ਵੀ ਥੀਏਟਰ ਕਰਦੇ ਹਾਂ, ਕੋਈ ਵੈਬ ਸੀਰੀਜ਼ ਕਰਦੇ ਹਾਂ ਜਾਂ ਕੁਛ ਹੋਰ ਕਰਦੇ ਹਾਂ, ਕਿਸੇ ਕੋ ਆਰਟਿਸਟ ਦੇ ਨਾਲ ਪਿਆਰ ਹੋਇਆ ਤਾਂ ਉਹਨੂੰ ਦੱਸਿਆ ਨਾ ਹੋਵੇ? ਨਾ ਯਾਰ ਬਈ, ਦੱਸਦਾ ਸੀ ਮਤਲਬ ਪਿਆਰ, ਪਿਆਰ ਛੱਡ ਦਿੰਦੇ ਆਪਾਂ, ਪਿਆਰ ਦਾ ਇੱਕ ਬਹੁਤ ਅਗਲੀ ਸਟੇਜ ਹੋ ਜਾਂਦੀ ਹੈ, ਵੀ ਐਵੇਂ ਕੋਈ ਬੰਦਾ ਕਹਿੰਦਾ ਕ੍ਰਸ਼ ਵਰਡ ਆਪਾਂ ਯੂਜ਼ ਕਰਦੇ, ਜੇ ਸ਼ਹਿਰਾਂ ਵਾਲੇ ਯੂਜ਼ ਕਰਦੇ, ਜਦੋਂ ਅਸੀਂ ਚੰਡੀਗੜ੍ਹ ਰਹਿੰਦੇ ਹਾਂ ਨਾ, ਹੁਣ ਉੱਥੇ ਅਸੀਂ ਵੀ ਜਾ ਕੇ ਵਰਡ ਪਤਾ ਲੱਗਿਆ ਸਾਨੂੰ ਕ੍ਰਸ਼, ਵੀ ਕ੍ਰਸ਼ ਤਾਂ ਫਿਰ ਜਦੋਂ ਨਿਚੋੜ ਕੱਢਿਆ ਹੁੰਦਾ ਵੀ ਆਹ ਪਸੰਦੀਆ ਹੋਵੇ ਬੰਦਾ ਨਾ, ਵੀ ਇਹਦੇ ਨੇੜੇ ਨੇੜੇ ਰਹੀਏ, ਇਹਦੇ ਨਾਲ ਵਾਲਾ ਰੋਲ ਹੋਵੇ ਜਾਂ ਇੱਦਾਂ ਹੋਵੇ, ਕੁਛ ਸੋਚ ਕੇ ਦੱਸ ਦੋ ਬੇਸ਼ੱਕ, ਇੱਦਾਂ ਹੋਇਆ ਕਦੇ? ਮਤਲਬ ਨਹੀਂ, ਸੋਚਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਮੈਨੂੰ ਆਰਟਿਸਟ ਨਾਲ ਤਾਂ ਨਹੀਂ ਕਦੇ, ਮਤਲਬ ਕੋ ਆਰਟਿਸਟ ਜਿਹਨਾਂ ਨਾਲ ਕੰਮ ਕਰਦੇ, ਕੋ ਆਰਟਿਸਟਾਂ ਨਾਲ ਹੋਇਆ ਨਾ, ਨਾ ਆਪਾਂ
ਪਛਾਣਨ ਦੀ ਗੱਲ ਕਰੀਏ ਜੇ ਹਾਂਜੀ ਮਤਲਬ ਪਹਿਲਾਂ ਵੀ YouTube ਕਰਕੇ ਪਛਾਣਦੇ ਤਾਂ ਹੈਗੇ ਸੀ ਪਰ ਕੁੜੀਆਂ ਨਹੀਂ ਪਛਾਣਦੀਆਂ ਸੀ ਅੱਛਾ ਹੁਣ ਕੁੜੀਆਂ ਪਛਾਣਦੀਆਂ ਅੱਛਾ ਕੁੜੀਆਂ ਪਛਾਣਦੀਆਂ ਹਾਂਜੀ ਹਾਂਜੀ ਪਰਸ ਮੈਂ ਬਰਨਾਲੇ ਗਿਆ ਸੀਗਾ ਤੇ ਅਸੀਂ ਬਾਈਕ ਤੇ ਸੀਗੇ ਮਤਲਬ ਉਹ ਜਾ ਰਹੀ ਸੀ ਚੀਮੇ ਨੂੰ ਬਸ ਓਕੇ ਅਸੀਂ ਸੁਨਾਮ ਵਾਲਾ ਪੁਲ ਉਤਰੇ ਸੀਗੇ ਤੇ ਸਾਡੀ ਨਾ ਬੱਸ ਤੇ ਬਾਈਕ ਪੈਰਲਰ ਹੋ ਗਈਆਂ ਦੋਵੇਂ ਚੱਲ ਰਹੀਆਂ ਠੀਕ ਹੈ ਤੇ ਕੁੜੀਆਂ ਬੈਠੀਆਂ ਸੀ ਖਿੜਕੀ ਦੇ ਵਿੱਚ ਓਕੇ ਤੇ ਉਹਨੂੰ ਦੇਖਿਆ ਉੱਚੀ ਬੋਲਣਾ ਪਊਗਾ ਥੋੜ੍ਹਾ ਜਿਹਾ ਨਹੀਂ ਮਤਲਬ ਉਹਨੂੰ ਦੱਸਿਆ ਨਾਲ ਦੀ ਨੂੰ ਕੋਈ ਸਮਝ ਨਹੀਂ ਆਇਆ ਸਮਝ ਲੱਗਿਆ ਹੁਣ ਹਾਂ ਸਮਝ ਮੈਂ ਸਮਝ ਨਹੀਂ ਆ ਸਮਝ ਕੀ ਕਹਤਾ ਤੇ ਉਹ ਬੱਸ ਥੋੜ੍ਹੀ ਜਿਹੀ ਗਾਹਾਂ ਲੰਘ ਗਈ ਬੜਾ ਲੱਗਿਆ ਯਾਰ ਕੁੜੀਆਂ ਦੀ ਖੁਸ਼ੀ ਮਤਲਬ ਅੰਦਰੋਂ ਜਿਹੜੀ ਨਿਕਲ ਗਈ ਹੈ ਨਾ ਹਾਂ ਇਹ ਖੁਸ਼ੀ ਮੁੰਡਿਆਂ ਵਾਲੇ ਪਾਸੇ ਥੋੜ੍ਹੀ ਘੱਟ ਹੁੰਦੀ ਹੈ ਪਰ ਉਹ ਮਤਲਬ ਕੁੜੀਆਂ ਮਤਲਬ ਅੰਦਰੋਂ ਤਾਂ ਖੁਸ਼ੀ ਹੁੰਦੀ ਹੈ ਨਾ ਹਾਂ ਹਾਂ ਇਹ ਕਹਿ ਸਕਦੇ ਜੀ ਆਪਾਂ ਤੇ ਇੰਟਰਵਿਊ ਦੇ ਵਿੱਚ ਲੋਕੀ ਕਮੈਂਟ ਇਦਾਂ ਕਰਦੇ ਪਏ ਆ ਕਹਿੰਦੇ ਸਮਨ ਇੰਨਾ ਚੰਗਾ ਮੁੰਡਾ ਪੱਲਵੀ ਵਰਗੀ ਤੇਜ਼ ਕੁੜੀ ਪਿੱਛੇ ਕਿੱਥੇ ਫਸ ਗਿਆ ਆਪਾਂ ਫਸੇ ਵੀ ਨਹੀਂ ਹੈਗੇ ਨਹੀਂ ਮਤਲਬ ਉਹ ਸਕ੍ਰਿਪਟ ਦੇ ਹਿਸਾਬ ਨਾਲ ਕਹਿ ਰਿਹਾ ਨਾ ਮਤਲਬ ਜਿੱਦਾਂ ਉਹ ਚੀਟ ਕਰਦੇ ਆ ਤਾਂ ਬਾਈ ਉਹਨਾਂ ਨੇ ਫਸਾਇਆ ਹੈਗਾ ਤੇ ਵੈਸੇ ਨਹੀਂ ਵੈਸੇ ਪੱਲਵੀ ਐਵੇਂ ਹੈ ਨਹੀਂ ਜਿਵੇਂ ਤੁਸੀਂ ਪਹਿਲਾਂ ਕਹੇ ਸੀ ਚਾਰ ਵਾਰ ਵਿਚਾਰੀ ਕਹਿ ਗਿਆ ਕਿ ਆਪਾਂ ਵਿਚਾਰੀ ਨਹੀਂ ਕਹਿ ਰਹੇ ਬਿਲਕੁਲ ਨਹੀਂ ਕਹਿੰਦੇ ਹੈਗੇ ਹਾਂਜੀ ਨਹੀਂ ਪੱਲਵੀ ਮਤਲਬ ਐਵੇਂ ਨਹੀਂ ਹੈਗੀ ਕਿ ਹਾਂ ਸਕ੍ਰਿਪਟ ਦੇ ਮੁਤਾਬਕ ਆਪਾਂ ਜਿਵੇਂ ਲੱਗਿਆ ਬਾਈ ਉਹਨਾਂ ਨੂੰ ਉਵੇਂ ਆਪਾਂ ਨੂੰ ਬਸ ਢਾਲਤਾ ਸਕ੍ਰਿਪਟ ਦੇ ਮੁਤਾਬਕ ਆਪਾਂ ਉਵੇਂ ਢਲ ਗਏ ਜੀ ਹਾਂਜੀ ਵੈਸੇ ਐ ਕੁੜੀਆਂ ਕਾਣੀ ਦੇ ਪਿੱਛੇ ਤਾਂ ਕੰਮ ਲੱਗਦੇ ਆਪਾਂ ਇੰਨੇ ਚੱਕਵੇਂ ਦੇ ਪਿੱਛੇ ਇੰਨੇ ਚੱਕਿਆਂ ਪਿੱਛੇ ਮਤਲਬ ਪਿੰਡਾਂ ਵਾਲੇ ਮੁੰਡੇ ਆ ਤਾਂ ਪਿੰਡਾਂ ਦੇ ਹਿਸਾਬ ਨਾਲ ਠੀਕ ਰਹਿੰਦੇ ਹਾਂ ਪਿੰਡਾਂ ਦੇ ਹਿਸਾਬ ਨਾਲ ਹੀ ਠੀਕ ਰਹਿੰਦੇ ਜੀ ਉਹੀ ਗੱਲ ਹੈ ਜੀ ਬਸ ਠੀਕ ਹੈ ਕੋਈ ਸਮਝਣ ਵਾਲੀ ਮਿਲ ਜੇ ਕੋਈ ਸਮਝਾਉਣ ਵਾਲੀ ਮਿਲ ਜੇ ਬਸ ਇਹ ਠੀਕ ਹੈ ਐਡੀਆਂ ਚੱਕਵੀਆਂ ਤੋਂ ਕੀ ਕਰਨਾ ਐਡੀਆਂ ਚੱਕ ਤੇ ਫਿਰ ਜਦੋਂ ਮੋਹਾਲੀ ਜਾਂਦੇ ਆ ਫਰਕ ਤਾਂ ਹੈ ਉਹ ਮੋਹਾਲੀ ਚੰਡੀਗੜ੍ਹ ਦੀ ਜ਼ਿੰਦਗੀ ਤੇ ਇੱਥੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਹਾਂ ਇਹ ਤਾਂ ਹੈ ਜੀ ਫਰਕ ਤਾਂ ਹੈ ਹੁਣ ਇੰਟਰਵਿਊ ਦੇਖ ਕੇ ਅਸੀਂ ਪਹਿਲਾਂ ਵੀ ਜਾਂਦੇ ਰਹਿੰਦੇ ਸੀ ਤੇ ਫਰਕ ਤਾਂ ਹੈ ਜੀ ਫਿਰ ਉੱਥੇ ਉਹੀ ਚੱਕਵੀਆਂ ਮਿਲਦੀਆਂ ਨੇ ਇਟਸ ਚੱਕਵੀ ਜੀ ਚੱਕਵੀ ਜੀ ਹਾਂਜੀ ਹਾਂਜੀ ਬਸ ਉਹ ਕਹਿੰਦੇ ਕਹਿੰਦੇ ਦੋਸਤਾਂ ਨੇ ਕਿਹਾ ਸਿੱਧੀ ਤਰ੍ਹਾਂ ਨਾਲ ਹੈਗਾ ਨਾ ਮੈਂ ਤਾਪ ਸਮਾਨ ਸਮਾਨ ਕਹਿੰਦਾ ਮੈਂ ਕੀ ਕਹਦਾ ਮੈਂ ਤਾਪ ਸਮਾਨ ਸਮਾਨ ਕਹਿੰਦੇ ਨੇ ਤੇ ਇਹ ਹੁਣ 3 ਐਪੀਸੋਡ ਹੋ ਗਏ ਆ ਤੇ ਬਹੁਤ ਜ਼ਿਆਦਾ ਰੁਝਾਨ ਲੋਕਾਂ ਦਾ ਵੱਧ ਰਿਹਾ ਤੇ ਇੱਕ ਸਵਾਲ ਤਾਂ ਇਹ ਅੱਜ ਪੁੱਛਣਾ ਬਣਦਾ ਆ ਵੈਸੇ ਰੈਬੀ ਬਾਈ ਦਾ ਸਵਾਲ ਆ ਪਰ ਤੁਹਾਡੇ ਕੋਲੋਂ ਪੁੱਛ ਲੈਂਦੇ ਅਸੀਂ ਆਲਵੇਜ਼ ਐਪੀਸੋਡ ਡਿਲੇ ਕਿਉਂ ਕਰ ਦਿੱਤਾ ਜਾਂਦਾ ਹੈ